ਪੇਂਡੂ ਆਸਟ੍ਰੇਲੀਆ ਨਾਲ ਜੁੜ ਚੁੱਕੇ ਸਾਰੇ ਦਰਸ਼ਕਾਂ ਨੂੰ ਮੇਰੇ ਵੱਲੋਂ ਯਾਨੀ ਕਿ ਮਿੰਟੂ ਬਰਾੜ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਅਮਰੀਕਾ ਦੀ ਧਰਤੀ ਦੇ ਉੱਤੇ ਆਏ ਹੋਏ ਹਾਂ ਜੀ ਅਤੇ ਤੁਹਾਡੇ ਲਈ ਬਹੁਤ ਕੁਛ ਫਲਮਾ ਰਹੇ ਹਾਂ। ਹੁਣ ਤੱਕ ਦੇ ਪੇਂਡੂ ਆਸਟ੍ਰੇਲੀਆ ਦੇ ਇਤਿਹਾਸ 'ਚ ਜੇ ਗੱਲ ਕਰੀਏ, ਅਸੀਂ 2014 ਤੋਂ ਇਹ ਚੈਨਲ ਜਦੋਂ ਤੋਂ ਸ਼ੁਰੂ ਕੀਤਾ ਅਤੇ ਹੁਣ ਤੱਕ ਅੱਜ 2022 ਦਾ ਜਿਹੜਾ ਅਪ੍ਰੈਲ ਮਹੀਨਾ ਚੱਲ ਰਿਹਾ ਤੱਕ ਜਿੰਨਾ ਵੀ ਅਸੀਂ ਚੀਜ਼ਾਂ ਸ਼ੂਟ ਕਰ ਸਕਦੇ ਸੀ ਕੀਤੀਆਂ, ਤੁਹਾਡੇ ਤੱਕ ਪਹੁੰਚਾਈਆਂ। ਪਰ ਅੱਜ ਜਿੱਥੇ ਅਸੀਂ ਬੈਠੇ ਹਾਂ, ਜੋ ਅਸੀਂ ਦਿਖਾਉਣਾ ਚਾਹੁੰਦੇ ਹਾਂ, ਉਹ ਮੈਨੂੰ ਲੱਗਦਾ ਹੁਣ ਤੱਕ ਦਾ ਸਾਡਾ ਸਿਰਾ, ਅਤੇ ਸਿਰਾ ਮੈਂ ਤਾਂ ਕਹਿ ਸਕਦਾ ਸਾਡੇ ਇਸ ਚੈਨਲ ਦੇ ਜ਼ਰੀਏ ਅਸੀਂ ਕੋਸ਼ਿਸ਼ ਕਰਦੇ ਹਾਂ ਤੁਹਾਨੂੰ ਉਹਨਾਂ ਪੰਜਾਬੀਆਂ ਨਾਲ ਮਿਲਾਈਏ ਜਿਨ੍ਹਾਂ ਨੇ ਬਹੁਤ ਵੱਡੀਆਂ ਮੱਲਾਂ ਮਾਰੀਆਂ ਜਾਂ ਜਿਨ੍ਹਾਂ ਨੇ ਕਿਸੇ ਫੀਲਡ 'ਚ ਮਿਹਨਤ ਕਰਕੇ ਆਪਣਾ ਜਿਹੜਾ ਮੁਕਾਮ ਬਣਾਇਆ। ਪਰ ਅੱਜ ਦੇ ਐਪੀਸੋਡ 'ਚ ਜਿਹੜੀ ਅਸੀਂ ਗੱਲਬਾਤ ਕਰਨ ਜਾ ਰਹੇ ਹਾਂ ਉਹ ਹੁਣ ਤੱਕ ਦੇ ਸਾਡੇ ਜਿਹੜਾ ਸਫ਼ਰ ਆ ਉਹਦੇ ਦਾ ਸਿਰਾ, ਕਿਉਂਕਿ ਵੈਸੇ ਤਾਂ ਸਿਰਾ ਦੁਨੀਆ ਦੇ ਵਿੱਚ ਕਿਤੇ ਹੋ ਨਹੀਂ ਸਕਦਾ, ਦੁਨੀਆ ਬਹੁਤ ਅਗਾਂਹ ਤੋਂ ਅਗਾਂਹ ਪਈ ਆ, ਪਰੇ ਤੋਂ ਪਰੇ ਪਈ ਆ। ਸੋ ਪਰ ਜੇ ਹੁਣ ਖੇਤੀ ਦੀ ਗੱਲ ਕਰੀਏ ਜਾਂ ਕਿਸਾਨਾਂ ਦੀ ਗੱਲ ਕਰੀਏ ਜਾਂ ਪੰਜਾਬੀਆਂ ਦੀ ਗੱਲ ਕਰੀਏ ਤਾਂ ਉਹਨਾਂ 'ਚ ਜਿਹੜੀਆਂ ਨੇ ਲੋਕਾਂ ਨੇ ਮੱਲਾਂ ਮਾਰੀਆਂ ਉਹਨਾਂ 'ਚੋਂ ਇੱਕ ਨਾਂ ਆਉਂਦਾ ਚਰਨਜੀਤ ਸਿੰਘ ਬਾਠ। ਸਰਦਾਰ ਚਰਨਜੀਤ ਸਿੰਘ ਬਾਠ ਜਿਨ੍ਹਾਂ ਦਾ ਨਾਂ ਲੈਣਾ ਹੀ ਕਾਫੀ ਆ, ਉਹਨਾਂ ਦਾ ਨਾਂ ਆਉਣ ਤੋਂ ਬਾਅਦ ਮੈਨੂੰ ਨਹੀਂ ਲੱਗਦਾ ਕੋਈ ਬੰਦਾ ਉਹਨਾਂ ਦੀ ਉਹਨਾਂ ਨੂੰ ਪਛਾਣਦਾ ਨਾ ਹੋਵੇ ਜਾਂ ਉਹਨਾਂ ਬਾਰੇ ਕੰਮਾਂ ਨੂੰ ਨਾ ਜਾਣਦਾ ਹੋਵੇ, ਪਰ ਫਿਰ ਵੀ ਸਾਨੂੰ ਤਰਦੀਆਂ ਤਰਦੀਆਂ ਗੱਲਾਂ ਪਤਾ ਹੁੰਦੀਆਂ, ਉਤਲੀਆਂ ਗੱਲਾਂ ਪਤਾ ਹੁੰਦੀਆਂ ਜਿਹੜੀਆਂ ਆ ਕੇ ਜ਼ਮੀਨੀ ਪੱਧਰ 'ਤੇ ਦੇਖੀਆਂ ਜਾਂਦੀਆਂ, ਉੱਥੋਂ ਫਿਰ ਇੱਕੋ ਹੀ ਗੱਲ ਨਿਕਲਦੀ ਆ, ਬਾ ਕਮਾਲ, ਬਹੁਤ ਖੂਬਸੂਰਤ, ਬੜਾ ਸੋਹਣਾ ਉਹਨਾਂ ਨੇ ਮਿਹਨਤ ਕੀਤੀ ਅਤੇ ਬੜੀ ਸੋਹਣੀ ਤਰੱਕੀ ਕੀਤੀ। ਹੁਣ ਜਿਹੜੇ ਅੱਜ ਆਪਾਂ ਇਹ ਐਪੀਸੋਡ ਫਿਲਮਾਉਣ ਜਾ ਰਹੇ ਹਾਂ, ਇਹ 'ਚ ਇਹਦੇ ਵਿੱਚ ਆਪਾਂ ਚਰਨਜੀਤ ਸਿੰਘ ਬਾਠ ਹੋਰਾਂ ਦੇ ਘਰ, ਉਹਨਾਂ ਦੇ ਖੇਤ, ਉਹਨਾਂ ਦੇ ਜਿਹੜੇ ਵਰਕਸ਼ਾਪ, ਉਹਨਾਂ ਦੀ ਜਿਹੜੀਆਂ ਫੈਕਟਰੀਆਂ, ਉਹਨਾਂ ਦਾ ਜਿਹੜਾ ਸਾਜੋ ਸਮਾਨ, ਮਸ਼ੀਨਰੀ, ਉਹ ਸਾਰੀਆਂ ਚੀਜ਼ਾਂ 'ਚ ਤੁਹਾਨੂੰ ਦਿਖਾਉਣੀਆਂ। ਅਤੇ ਇਸ ਟਾਈਮ ਮੈਂ ਭਾਗਾਂ ਵਾਲਾ, ਮੈਂ ਉਸ ਆਫਿਸ 'ਚ ਬੈਠਾ ਜਿੱਥੋਂ ਬਾਠ ਸਾਹਿਬ ਬੈਠ ਕੇ ਇਸ ਆਪਣੇ ਇਸ ਜਿਹੜਾ ਉਹਨਾਂ ਦਾ ਇੱਕ ਆਪਣਾ ਹੀ ਰਾਜਸਵ ਕਾਇਮ ਕੀਤਾ ਹੋਇਆ ਉਹਨੂੰ ਚਲਾਉਂਦੇ ਆ। ਅਤੇ ਸਭ ਤੋਂ ਵੱਡੀ ਗੱਲ ਇਹ ਆ ਵੀ ਬਾਠ ਸਾਹਿਬ ਦਾ ਪਰਿਵਾਰ ਅਤੇ ਜਾਂ ਉਹ ਕਦੇ ਵੀ ਕਿਸੇ ਵੀ ਚੀਜ਼ 'ਚ ਉੱਚੀ ਗੱਲ ਕਰਨ ਦੇ ਵਿੱਚ ਵਿਸ਼ਵਾਸ ਨਹੀਂ ਰੱਖਦੇ। ਮੈਨੂੰ ਆ ਕੇ ਬਹੁਤ ਸਾਰੀਆਂ ਹੈਰਾਨੀ ਗਣਕ ਗੱਲਾਂ ਦਾ ਪਤਾ ਲੱਗਿਆ, ਬਹੁਤ ਸਾਰੀਆਂ ਦਾ ਇਹ ਚੀਜ਼ਾਂ ਦਾ ਇੱਥੇ ਆ ਕੇ ਉਹਨਾਂ ਨੂੰ ਮਿਲ ਕੇ ਪਤਾ ਲੱਗਿਆ, ਤੁਹਾਨੂੰ ਵੀ ਪਤਾ ਲੱਗ ਜੂਗਾ ਜਿਵੇਂ ਜਿਵੇਂ ਇਹ ਐਪੀਸੋਡ ਦੇਖੋਗੇ। ਬਾਠ ਸਾਹਿਬ ਇਸੇ ਆਫਿਸ 'ਚੋਂ ਬੈਠ ਕੇ ਮੇਰੇ ਸਾਹਮਣੇ ਪਈ ਕੁਰਸੀ ਤੋਂ ਬੈਠ ਕੇ ਆਪਦਾ ਜਿਹੜਾ ਕਾਰ ਵਿਹਾਰ ਚਲਾਉਂਦੇ ਆ। ਅੱਜ ਕੱਲ੍ਹ ਉਹ ਰਿਟਾਇਰਮੈਂਟ ਦੀ ਜ਼ਿੰਦਗੀ 'ਚ ਆ, ਪਰ ਸਾਡੇ ਥੋੜ੍ਹੇ ਜੇ ਕਹਿ ਸਕਦੇ ਉਨੇ ਵਧੀਆ ਭਾਗ ਨਹੀਂ ਸੀ ਵੀ ਜਦੋਂ ਅਸੀਂ ਇੱਥੇ ਆਏ ਅਤੇ ਉਹਨਾਂ ਨੂੰ ਉਹ ਇੰਡੀਆ ਚਲੇ ਗਏ, ਅਤੇ ਉਹਨਾਂ ਨਾਲ ਜਦੋਂ ਮੇਰੀ 2-4 ਵਾਰੀ ਗੱਲ ਹੋਇਆ ਤਾਂ ਹੋਈ ਤਾਂ ਉਹਨਾਂ ਨੇ ਬਹੁਤ ਕੋਸ਼ਿਸ਼ ਕੀਤੀ ਸਾਨੂੰ ਟਾਈਮਿੰਗ ਬਣਾਉਣ ਦੀ, ਪਰ ਰੁਝੇਵੇਂ ਇਹੋ ਜਿਹੇ ਸੀ ਵੀ ਸਾਡਾ ਉਹਨਾਂ ਨਾਲ ਸਿੱਧਾ ਤਾਂ ਸੰਪਰਕ ਉਹਨਾਂ ਨਾਲ ਗੱਲਬਾਤ ਨਹੀਂ ਹੋ ਪਾਊਗੀ। ਉਹਨਾਂ ਦੇ ਬੇਟੇ ਗਗਨ ਜਿਹੜੇ ਕਿ ਬਹੁਤ ਹੀ ਇੱਕ ਉੱਦਮੀ ਨੌਜਵਾਨ ਆ, ਉਹ ਕਹਿੰਦੇ ਵੀ ਜੋ ਕੁਛ ਫਲਮਾਉਣਾ ਤੁਸੀਂ ਫਲਮਾ ਸਕਦੇ ਹੋ, ਜੋ ਪੁੱਛਣਾ ਪੁੱਛ ਸਕਦੇ ਹੋ, ਪਰ ਮੈਨੂੰ ਕੈਮਰੇ 'ਤੇ ਆਉਣਾ ਚੰਗਾ ਨਹੀਂ ਲੱਗਦਾ। ਉਹਨਾਂ ਦਾ ਸਾਊਪਣ ਅਤੇ ਉਹਨਾਂ ਨੂੰ ਦੇਖ ਕੇ ਮਹਿਸੂਸ ਨਹੀਂ ਹੋਇਆ ਵੀ ਇਹ ਗਗਨ ਉਸ ਚਰਨਜੀਤ ਸਿੰਘ ਬਾਠ ਦੇ ਬੇਟੇ ਨੇ ਜਿਨ੍ਹਾਂ ਨੂੰ ਇੱਕ ਸਿਰਤਾਜ, ਸਿਰਮੋਰ ਖੇਤੀ ਦੇ ਕਿਸਾਨਾਂ ਦਾ ਕਿਹਾ ਜਾਂਦਾ। ਹਜ਼ਾਰਾਂ, ਸੈਂਕੜੇ ਨਹੀਂ ਹਜ਼ਾਰਾਂ ਏਕੜ ਦੇ ਵਿੱਚ ਉਹ ਖੇਤੀ ਕਰਦੇ ਆ। ਇਸ ਦਫ਼ਤਰ ਦੇ ਵਿੱਚ ਮੈਨੂੰ ਨਹੀਂ ਲੱਗਦਾ ਕੋਈ ਵੱਡੇ ਤੋਂ ਵੱਡਾ ਨਾਂ ਜਿਹੜਾ ਇੱਥੇ, ਉਹਨਾਂ ਦੀਆਂ ਫੋਟੋਆਂ ਲੱਗੀਆਂ ਪਈਆਂ ਇੱਥੇ, ਅਮੈਰੀਕਨ ਲੀਡਰ ਹੋਣ ਚਾਹੇ ਭਾਰਤੀ ਲੀਡਰ ਹੋਣ, ਜਿਹੜੇ ਨਾਂ ਆਉਂਦੇ ਹੋਣ ਇਹਨਾਂ ਕੋਲ ਆ ਕੇ ਬਾਠ ਸਾਹਿਬ ਦੇ ਮੂਹਰੇ ਇਹਨਾਂ ਕੁਰਸੀਆਂ 'ਤੇ ਨਾਂ ਬਹਿੰਦੇ ਹੋਣ। ਸੋ ਸੌਗੀ ਕਿੰਗ ਦੇ ਨਾਂ 'ਤੇ ਵੀ ਇਹਨਾਂ ਨੂੰ ਜਾਣਿਆ ਜਾਂਦਾ, ਇਹਨਾਂ ਨੂੰ ਸੌਗੀ ਕਿੰਗ ਕਿਹਾ ਜਾਂਦਾ, ਯਾਨੀ ਕਿ ਦਾਖਾਂ ਜਿਹਨੂੰ ਅਸੀਂ ਕਹਿੰਦੇ ਹਾਂ। ਉਹਨਾਂ ਦੇ ਲਈ ਇਹਨਾਂ ਤੋਂ ਵੱਡਾ ਕੋਈ ਵੀ ਇੱਥੇ ਜਿਹੜਾ ਪ੍ਰੋਡਕਸ਼ਨ ਨਹੀਂ ਕਰਦਾ ਸੀ, ਪਰ ਅੱਜ ਕੱਲ੍ਹ ਇਹਨਾਂ ਨੇ ਹੋਰ ਵੀ ਬਹੁਤ ਸਾਰੇ ਬਿਜ਼ਨਸ ਜਿਹੜੇ ਚਲਾਏ ਹੋਏ ਆ। ਇਸ ਐਪੀਸੋਡ 'ਚ ਸਾਰਾ ਕੁਝ ਦਿਖਾਵਾਂਗੇ, ਪਰ ਇਹਦੀ ਜਿਹੜੀ ਕੜੀ ਬਣੀ ਆ ਸਾਨੂੰ, ਜਿਹੜਾ ਜਿਹੜੀ ਅੱਜ ਜਿਨ੍ਹਾਂ ਦੀ ਡਿਊਟੀ ਲੱਗੀ ਆ ਸਾਡੇ ਨਾਲ ਸਾਰਾ ਕੁਝ ਦਿਖਾਉਣ ਦੀ, ਉਹਨਾਂ ਵਿੱਚੋਂ ਸਰਦਾਰ ਬਲਰਾਜ ਸਿੰਘ ਬਰਾੜ ਨੇ। ਖੁਦ ਉਹ ਬਹੁਤ ਪੁਰਾਣੇ ਇੱਥੇ ਰਹਿ ਰਹੇ ਆ ਅਤੇ ਬਹੁਤ ਪਹਿਲਾਂ ਤੋਂ ਉਹ ਬਾਠ ਸਾਹਿਬ ਦੇ ਮਿੱਤਰ ਆ, ਅਤੇ ਉਹਨਾਂ ਦੀ ਜਿਹੜੀ ਗੈਰ ਹਾਜ਼ਰੀ 'ਚ, ਬਾਠ ਸਾਹਿਬ ਦੀ ਗੈਰ ਹਾਜ਼ਰੀ 'ਚ ਅੱਜ ਬਰਾੜ ਸਾਹਿਬ ਸਾਡੇ ਨਾਲ ਰਹਿਣਗੇ ਅਤੇ ਸਾਨੂੰ ਸਾਰੀਆਂ ਆਪਦੀਆਂ ਨਾਲ ਨਾਲ ਯਾਦਾਂ ਵੀ ਸਾਂਝੀਆਂ ਕਰਦੇ ਰਹਿਣਗੇ ਅਤੇ ਨਾਲ ਨਾਲ ਇਹ ਚੀਜ਼ਾਂ ਦਿਖਾਉਂਦੇ ਰਹਿਣਗੇ। ਇਹ ਜਿਹੜਾ ਕਹਿ ਸਕਦੇ ਹਾਂ ਵੀ ਰੋਮ ਇੱਕ ਦਿਨ 'ਚ ਨਹੀਂ ਬਣਿਆ, ਇਹ ਜਿਹੜਾ ਸਾਰਾ ਕੁਛ ਬਣਿਆ ਇਹਦੇ ਉੱਤੇ 3 ਦਹਾਕਿਆਂ ਦੇ ਕਰੀਬ ਲੱਗੇ ਆ। ਦੇਖਿਆ ਜਾਵੇ ਬਹੁਤ ਵੱਡਾ ਟਾਈਮ ਆ, ਅਤੇ ਪਰ ਜਦੋਂ ਤੁਸੀਂ ਐਡਾ ਵੱਡਾ ਰਾਜਸਵ ਦੇਖਦੇ ਹੋ ਤਾਂ ਤੁਹਾਨੂੰ 30 ਵਰੇ ਵੀ ਕੋਈ ਚੀਜ਼ ਨਹੀਂ ਲੱਗਦੇ। ਸੋ ਆਓ ਆਪਾਂ ਆਵਾਜ਼ ਮਾਰਦੇ ਹਾਂ ਸਰਦਾਰ ਬਲਰਾਜ ਸਿੰਘ ਬਰਾੜ ਹੋਰਾਂ ਨੂੰ, ਉਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ ਅਤੇ ਤੁਸੀਂ ਜਿਹੜੀ ਝਲਕ ਵੀ ਦਿਖਾਉਣੇ ਉਹਨਾਂ ਦੇ ਆਫਿਸ ਦੀ।
ਸੋ ਸਤਿ ਸ਼੍ਰੀ ਅਕਾਲ ਬਰਾੜ ਸਾਹਿਬ, ਤੁਹਾਡਾ ਸਵਾਗਤ ਹੈ ਜੀ ਸਾਡੇ ਚੈਨਲ ਤੇ। ਜੀ ਹਾਂ ਜੀ ਹਾਂ ਜੀ, ਬਰਾੜ ਸਾਹਿਬ ਪਹਿਲਾਂ ਤਾਂ ਧੰਨਵਾਦ ਆ, ਤੁਸੀਂ ਇੰਨਾ ਸਮਾਂ ਕੱਢਿਆ ਸਾਡੇ ਲਈ ਅਤੇ ਬਾਠ ਸਾਹਿਬ ਦੇ ਜਿਹੜੇ ਅੱਜ ਆਪਾਂ ਸਾਰੇ ਫਾਰਮਾਂ ਦਾ ਅਤੇ ਸਾਰੀਆਂ ਚੀਜ਼ਾਂ ਬਾਰੇ ਦੇਖਣਾ, ਪਰ ਦੇਖਣ ਤੋਂ ਪਹਿਲਾਂ ਥੋੜ੍ਹੀ ਜਿਹੀ ਤੁਹਾਡੇ ਤੋਂ ਨਾ ਕੁਝ ਇੱਕ ਤੁਹਾਡੀਆਂ ਸਾਂਝਾਂ ਬਰਾੜ ਸਾਹਿਬ ਨਾਲ। ਕਿਹੜੇ ਸਾਂਝ 'ਚ ਤੁਹਾਡੀ ਸਾਂਝ ਵੀ ਹੈ ਅਤੇ ਕਿਤੋਂ ਕੁ ਆਏ ਆ ਅਤੇ ਕਿਵੇਂ ਜੀ ਇਹਨਾਂ ਦਾ ਸਫ਼ਰ ਰਿਹਾ, ਉਹ ਥੋੜ੍ਹਾ ਜਿਹਾ ਸਾਂਝਾ ਕਰਿਓ ਸਾਡੇ। ਮੈਂ ਜੀ ਇਸ ਕੰਟਰੀ 'ਚ 1974 ਦੇ ਵਿੱਚ ਆਇਆ ਜੀ, ਅਤੇ ਮੈਂ ਯੂਨੀਵਰਸਿਟੀ ਰਿਹਾ ਪਹਿਲਾਂ 8 ਸਾਲ, ਅਤੇ ਪਰ ਸਾਡੇ ਰਿਸ਼ਤੇਦਾਰ ਇੱਥੇ ਫਰਿਜਨੋਂ ਬਰਾੜ ਪਰਿਵਾਰ ਪੁਰਾਣਾ ਮਸ਼ਹੂਰ ਪ੍ਰਤਾਪ ਸਿੰਘ ਬਰਾੜ ਜੀ, ਉਹ 1924 'ਚ ਆਏ ਸੀ। ਅੱਛਾ। ਅਤੇ ਸਰਦਾਰ ਚਰਨਜੀਤ ਸਿੰਘ ਬਾਠ ਸਾਹਿਬ ਹੋਰਾਂ ਦਾ ਉਹਨਾਂ ਦੇ ਨਾਲ ਬਹੁਤ ਸੰਬੰਧ ਸੀ, ਪਿਆਰ ਸੀ, ਇਹ ਤਾਂ ਸਮਝ ਲਓ ਉਦੋਂ ਨੌਜਵਾਨ ਸੀ, ਉਹ ਬਜ਼ੁਰਗ ਇੱਥੇ ਕਾਫੀ ਪੁਰਾਣੇ ਸੀਗੇ, ਅਤੇ ਸੁਪਰਵਾਈਜ਼ਰ ਵੀ ਸੀ, ਆਪਦੀ ਜ਼ਮੀਨ ਵੀ ਉਹਦੇ ਕੋਲ ਸੀ, ਅਤੇ ਚਰਨਜੀਤ ਦੇ ਨਾਲ ਬਹੁਤ ਪਿਆਰ ਨਾਲ ਵਰਤਦੇ ਸੀ। ਉਦੋਂ ਲੋਕ ਬਹੁਤ ਥੋੜ੍ਹੇ ਹੁੰਦੇ ਸੀ, ਜਿਹੜਾ ਵੀ ਪੰਜਾਬੀ ਹੁੰਦਾ ਸੀਗਾ ਕੋਈ, ਅਤੇ ਸਾਰੇ ਭਰਾਵਾਂ ਦੀ ਤਰ੍ਹਾਂ ਵਰਤਦੇ ਹੁੰਦੇ ਸੀ। ਮੈਂ ਯੂਨੀਵਰਸਿਟੀ 8 ਸਾਲ ਰਿਹਾ, ਪਰ ਮੈਨੂੰ ਚਰਨਜੀਤ ਸਿੰਘ ਬਾਠ ਦੇ ਨਾਂ ਬਾਰੇ ਉਸੇ ਮੌਕੇ ਹੀ ਪਤਾ ਲੱਗ ਗਿਆ ਸੀ। ਦੂਜੀ ਗੱਲ ਆ ਵੀ ਕਾਫੀ ਉੱਥੇ ਜਦੋਂ ਪੰਜਾਬੀ ਆਉਣੇ ਗੁਰਦੁਆਰੇ ਅਤੇ ਬਾਠ ਸਾਹਿਬ ਦਾ ਨਾਂ ਉਦੋਂ ਵੀ ਚੱਲਦਾ ਹੁੰਦਾ ਸੀ, ਹਾਲਾਂਕਿ ਉਦੋਂ ਇੰਨਾ ਕਾਰੋਬਾਰ ਤਾਂ ਨਹੀਂ ਸੀ, ਪਰ ਇਹ ਹਰੇਕ ਕੰਮ 'ਚ ਹਰੇਕ ਸੇਵਾ 'ਚ ਹਿੱਸਾ ਲੈਂਦੇ ਹੁੰਦੇ ਸੀ। ਅਤੇ ਉਸ ਮੌਕੇ ਇਸ ਟਾਕਟਨ ਗੁਰੂ ਘਰ ਦੇ ਪ੍ਰਧਾਨ ਵੀ ਸੀਗੇ, ਅਤੇ ਕਾਫੀ ਚਰਚਾ ਸੀਗਾ ਇਹਨਾਂ ਦਾ ਨਾਮ ਜੀ। ਅਤੇ ਹੌਲੀ ਹੌਲੀ ਹੁਣ ਤਾਂ ਤੁਹਾਨੂੰ ਪਤਾ ਹੀ ਆ, ਦੁਨੀਆਂ ਭਰ ਦੇ ਵਿੱਚ ਸੌਗੀ ਦੇ ਬਾਦਸ਼ਾਹ ਦੇ ਨਾਂ, ਸੌਗੀ ਦਾ ਬਾਦਸ਼ਾਹ ਦੇ ਨਾਮ 'ਤੇ ਜਾਣਿਆ ਜਾਂਦਾ ਹੈ। ਮਿਲਣਸਾਰ ਹੈ, ਆਏ ਗਏ ਦੀ ਇੱਜ਼ਤ ਕਰਦੇ ਹੈ, ਜਿਹੜਾ ਵੀ ਕੋਈ ਇਹਨਾਂ ਕੋਲ ਆਉਂਦਾ ਜ਼ਰੂਰ ਅਗਰਾਹੀ ਦਿੰਦੇ ਹੈ, ਕਿਸੇ ਨੂੰ ਕੌੜਾ ਲਫ਼ਜ਼ ਨਹੀਂ ਬੋਲਦੇ, ਬੜਾ ਨਾਮ ਹੈ ਇਹਦੇ। ਬੇਟੇ ਇਹਦਾ ਪਰਿਵਾਰ ਸਾਰਾ ਬਹੁਤ ਚੰਗਾ ਪਰਿਵਾਰ ਹੈ, ਬੱਚੇ ਦੋਨੇ ਤਿੰਨੇ ਸਾਰੇ, ਕੋਈ ਅੰਤ ਨਹੀਂ। ਬਿਲਕੁਲ ਜੀ, ਮੈਂ ਦੱਸਦਿਆਂ ਬਰਾੜ ਸਾਹਿਬ ਖੁਦ ਬਠਿੰਡੇ ਜ਼ਿਲ੍ਹੇ ਦਾ ਪਿੰਡ ਕੌਰ ਸਿੰਘ ਵਾਲੇ ਤੋਂ ਸੰਬੰਧ ਰੱਖਦੇ ਆ, ਅਤੇ ਮੈਨੂੰ ਇੱਕ ਚੀਜ਼ ਬੜੀ ਵਧੀਆ ਲੱਗੀ ਵੀ ਜਿਹੜਾ ਸਾਦਾ ਜੀਵਨ ਜਿਉਂ ਰਹੇ ਆ, ਅਤੇ ਜਦੋਂ ਜ਼ਿਕਰ ਕਰਦੇ ਆ ਜਿਹੜੇ ਅਮੈਰੀਕਾ 'ਚ ਵੱਸਦੇ ਵੱਡੇ ਥੰਮਾਂ ਦੀ ਗੱਲ ਕਰਦੇ ਆ, ਚਾਹੇ ਉਹ ਚਰਨਜੀਤ ਸਿੰਘ ਬਾਠ ਹੋਣ, ਚਾਹੇ ਉਹ ਦਦਾਰ ਸਿੰਘ ਬੈਂਸ ਹੋਣ, ਤਾਂ ਉਹ ਬਰਾੜ ਸਾਹਿਬ ਦਾ ਬੜਾ ਸਤਿਕਾਰ ਕਰਦੇ ਆ ਅਤੇ ਉਹਨਾਂ ਲਈ ਬੂਹੇ ਖੋਲ੍ਹਦੇ ਆ। ਜਿਵੇਂ ਅੱਜ ਵੀ ਸਾਨੂੰ ਅਸੀਂ ਆਏ ਹਾਂ ਅਤੇ ਸਾਰੇ ਪਰਿਵਾਰ ਨੇ ਇੰਨਾ ਚਾਅ ਮਨਾਇਆ ਵੀ ਬਰਾੜ ਸਾਹਿਬ ਲੈ ਕੇ ਆਏ ਆ, ਤਾਂ ਸਾਡਾ ਬੜਾ ਸਤਿਕਾਰ ਹੋ ਰਿਹਾ। ਸੋ ਇਹ ਵੀ ਪ੍ਰਾਪਤੀ ਆ ਜੀ ਤੁਹਾਡੀ ਵੀ ਤੁਸੀਂ ਇਹਨਾਂ ਸੱਜਣਾ ਮਿੱਤਰਾਂ ਨਾਲ ਐਡਾ ਨੇੜੇ ਤੋਂ ਸਾਂਝ ਮਾਣੀ ਬਣਾਈ ਹੋਈ ਆ। ਹਾਂਜੀ, ਮੈਨੂੰ ਹੁਣ 48 ਸਾਲ ਹੋ ਗਏ, ਮੈਂ ਸਾਰਿਆਂ ਨਾਲ ਬੜੇ ਪਿਆਰ ਦੇ ਨਾਲ ਵਿਚਰਿਆ। ਮੈਂ 1984 'ਚ ਇੱਥੇ ਰਹਿਣ ਲੱਗ ਗਿਆ ਸੀ, ਪਹਿਲਾਂ ਜੁਬਾਠੀ ਰਹਿੰਦੇ ਸੀ ਜੀ, ਅਤੇ ਉਸ ਮੌਕੇ ਤੋਂ ਹੀ ਸਮਝ ਲਓ ਬਾਠ ਸਾਹਿਬ ਨਾਲ ਇੰਨਾ ਹੋਰ ਸੰਬੰਧ ਜੁੜ ਗਏ, ਪਿਆਰ ਪੈ ਗਿਆ, ਜਿਹੜਾ ਕਿ ਅੱਜ ਕੱਲ੍ਹ ਇਹੀ ਮੰਨਿਆ ਜਾਂਦਾ ਕੈਲੀਫੋਰਨੀਆ 'ਚ ਵੀ ਜੇ ਬਾਠ ਸਾਹਿਬ ਨੂੰ ਮਿਲਣਾ ਤਾਂ ਬਲਰਾਜ ਨੂੰ ਕਾਲ ਕਰੋ ਅਤੇ ਉਹਦੇ ਰਾਹੀਂ ਆਪਾਂ ਤੁਹਾਨੂੰ ਉਹ ਮਿਲਣਗੇ, ਸੌਖੇ ਮਿਲ ਪੈਣਗੇ। ਇਹ ਇਸੇ ਤਰ੍ਹਾਂ ਹੀ ਦਦਾਰ ਸਿੰਘ ਬੈਂਸ ਨਾਂ ਵੀ ਮੇਰਾ ਬੜਾ ਪਿਆਰ ਹੈ ਜੀ ਜੀ, ਸਾਰੇ ਮੇਰੇ 8 ਸਾਲ ਉਹਦੇ ਨਾਲ ਉੱਥੇ ਗੁਜ਼ਰੇ ਯੂਨੀਵਰਸਿਟੀ ਜੀ ਜੀ, ਅਤੇ ਅਸੀਂ ਬਹੁਤ ਸਾਰਿਆਂ ਦਾ ਸਨਮਾਨ ਮਾਨ ਕਰਦੇ ਹੈਗੇ ਹਾਂ ਜੀ, ਅਤੇ ਗੁਰੂ ਮਹਾਰਾਜ ਦੀ ਮਿਹਰ ਹੈ ਜੀ। ਬਿਲਕੁਲ ਜੀ, ਦੇਖੋ ਅਸੀਂ ਜੇ ਸਾਨੂੰ ਵੀ ਇੱਦਾਂ ਹੀ ਜੋ ਗੱਲ ਚੱਲੀ ਤਾਂ ਸਾਨੂੰ ਕਹਿੰਦੇ ਵੀ ਸਭ ਤੋਂ ਵਧੀਆ ਇੱਕੋ ਹੀ ਬੰਦਾ ਜੀ ਸਰਦਾਰ ਬਲਰਾਜ ਸਿੰਘ ਬਰਾੜ, ਉਹਨਾਂ ਕੋਲ ਚਲੇ ਜਾਓ ਅਤੇ ਤੁਹਾਡੇ ਸਾਰੇ ਰਾਹ ਖੁੱਲ੍ਹ ਜਾਣਗੇ, ਅਤੇ ਉਹ ਵਾਕਈ ਖੁੱਲ੍ਹੇ। ਅਤੇ ਅਸੀਂ ਪਿਛਲੇ 2-3 ਦਿਨਾਂ ਤੋਂ ਇਹਨਾਂ ਨਾਲ ਵੀ ਬਹੁਤ ਚੀਜ਼ਾਂ ਸੀ ਇਹਨਾਂ ਤੋਂ ਜਿਹੜੀਆਂ ਜਾਣੀਆਂ, ਤੁਹਾਨੂੰ ਵੀ ਤੁਹਾਡੇ ਤੱਕ ਟਾਈਮ ਸਿਰ ਪਹੁੰਚਦੀਆਂ ਰਹਿਣੀਆਂ ਉਹ ਚੀਜ਼ਾਂ, ਪਰ ਅੱਜ ਆਪਾਂ ਜੀ ਸਾਰੇ ਟੂਰ 'ਚ ਦੇਣਾ, ਅਤੇ ਪਹਿਲਾਂ ਥੋੜ੍ਹਾ ਜਿਹਾ ਬਾਠ ਸਾਹਿਬ ਦੀ ਫੈਮਿਲੀ ਬਾਰੇ ਤੁਸੀਂ ਦੱਸ ਦਿਓ ਵੀ ਬਾਠ ਸਾਹਿਬ ਦੇ 2 ਬੇਟੇ ਆ ਜਾਂ? ਹਾਂ, 3 ਬੇਟੇ ਆ ਜੀ। 3 ਬੇਟੇ ਆ, 1 ਬੇਟੀ ਆ। 1 ਬੇਟੀ ਆ, ਸਾਰੇ ਦੇ ਸਾਰੇ ਇੱਥੇ ਰਹਿ ਰਹੇ ਆ। ਹਾਂਜੀ, ਸਾਰੇ ਇੱਥੇ ਰਹਿੰਦੇ। ਵੈਸੇ ਤਾਂ ਹੁਣ 2 ਬੇਟਿਆਂ ਦੇ ਵੀ ਉੱਥੇ ਘਰ ਆ ਫਰਿਜਨੋਂ ਜੀ, ਕਾਫੀ ਬਹੁਤ ਵੱਡਾ ਘਰ ਹੁਣ ਕਮਰ ਬਣਾ ਰਿਹਾ ਵੀ, ਜਿਹੜਾ ਵੱਡਾ ਬੇਟਾ ਹੈ ਨਾ ਜੀ ਜੀ, ਅਤੇ ਗਗਨ ਤੁਹਾਨੂੰ ਇੱਥੇ ਜਿਹੜਾ ਛੋਟਾ ਬੇਟਾ ਇੱਥੇ ਮਿਲੀ ਦੇ ਆ ਜੀ ਜੀ, ਅਤੇ 1 ਬੇਟਾ ਇੰਡੀਆ ਨੂੰ ਗਿਆ ਹੋਊਗਾ ਮੇਰੇ ਖਿਆਲ ਨਾਲ ਉਹਨਾਂ ਦੇ ਜੀ, ਅਤੇ ਬਾਠ ਸਾਹਿਬ ਵੀ ਹੁਣ ਇੰਡੀਆ, ਦਿਨੇ ਦੋ ਆਪ ਹੋਣੇ ਸੀਗੇ ਇੱਥੇ ਹੈ ਨਾ, ਬਿਲਕੁਲ ਤੁਸੀਂ ਮਿਲ ਕੇ ਹੋਰ ਵੀ ਖੁਸ਼ ਹੋਣੇ ਸੀ। ਦੂਜੀ ਗੱਲ ਉਹ ਇਹ ਜੀ ਚੰਗੀ ਰੂਹ ਹੈ ਬਾਠ ਸਾਹਿਬ ਹੋਰਾਂ ਦੀ, ਜੇ ਤੁਹਾਨੂੰ ਉਮਰ ਬਾਰੇ ਦੱਸੀਏ ਵੀ ਉਹਨਾਂ ਦੀ ਕਿੰਨੀ ਉਮਰ ਹੈ, ਅਤੇ ਉਹ ਕਿੰਨੀ ਉਮਰ ਦੇ ਘੱਟ ਲੱਗਦੇ ਆ, ਕਿਉਂਕਿ ਉਹਨਾਂ ਦੇ ਮਨ 'ਚ ਬਹੁਤ ਹੀ ਹੀਰਖਾ ਨਹੀਂ ਕਿਸੇ ਲਈ, ਖੁਸ਼ ਰਹਿੰਦੇ ਆ, ਅਤੇ ਇਸੇ ਕਰਕੇ ਉਹ ਸਿਹਤ ਪੱਖੋਂ ਪੂਰੇ 100% ਠੀਕ ਜੀ। ਇਹ ਵੀ ਵੱਡੀ ਗੱਲ ਆ। ਸੋ ਚਲੋ ਆਪਾਂ ਪਹਿਲਾਂ ਤਾਂ ਘਰ ਦਾ ਵੀ ਟੂਰ ਲੈਂਦੇ ਹਾਂ, ਫਿਰ ਉੱਧਰ ਆਪਾਂ ਉੱਥੇ ਵੀ ਚੱਲਦੇ ਹਾਂ, ਨਾਲ ਨਾਲ ਆਪਾਂ ਦਰਸ਼ਕਾਂ ਨੂੰ ਦਿਖਾਉਂਦੇ ਹਾਂ। ਓਕੇ, ਸਤਿ ਬਾਠ ਸਾਹਿਬ ਦੇ ਉਂਝ ਤਾਂ ਕਈ ਘਰ ਆ ਜੀ, ਫਰਿਜਨੋ ਦੇ ਵਿੱਚ ਵੀ ਇਹਨਾਂ ਦੇ ਬੇਟੇ ਰਹਿ ਰਹੇ ਆ, ਹੋਰ ਵੀ ਥਾਂ ਥਾਂ ਦੇ ਉੱਤੇ ਕਾਫੀ ਘਰ ਆ ਜਿਹੜੇ ਬਾਠ ਸਾਹਿਬ ਦੇ, ਪਰ ਜਿਹੜਾ ਇਹਨਾਂ ਦਾ ਨਿੱਜੀ
ਜਿੱਥੇ ਰਹਿੰਦੇ ਆ ਉਹ, ਅਸੀਂ ਇਸ ਟਾਈਮ ਉੱਥੇ ਖੜ੍ਹੇ ਹਾਂ। ਸਾਹਮਣੇ ਆਫਿਸ ਆ, ਆਫਿਸ ਦੇ ਵਿੱਚ ਬਹੁਤ ਸੋਹਣਾ ਗੈਸਟ ਹਾਊਸ ਆ, ਆਏ ਗਏ ਦੀ ਸੇਵਾ ਲਈ ਸਾਰਾ ਕੁਛ ਉੱਥੇ ਮੌਜੂਦ ਆ, ਹਰ ਟਾਈਮ ਖੁੱਲ੍ਹਾ ਰਹਿੰਦਾ, ਕਹਿੰਦੇ ਕੋਈ ਵੀ ਆਵੇ ਉਹਦੇ ਲਈ ਖੁੱਲ੍ਹਾ 24 ਘੰਟੇ 7 ਦਿਨ। ਅਤੇ ਇਹ ਹੈ ਜੀ ਉਹਨਾਂ ਦਾ ਮੇਨ ਘਰ, ਅਤੇ ਮੇਨ ਘਰ ਦੀ ਆਪਾਂ ਜਿੱਥੇ ਉਹ ਰਹਿ ਰਹੇ ਆ ਇਸ ਟਾਈਮ ਆਪਦੇ ਪਰਿਵਾਰ ਸਮੇਤ, ਉਹ ਤੁਸੀਂ ਝਾਤ ਮਾਰ ਲਓ। ਦੋਸਤੋ ਇਸ ਟਾਈਮ ਬੈਠੇ ਹਾਂ ਅਸੀਂ ਵਟਸਐਪ ਦੇ ਪਿਛਲੇ ਵਿਹੜੇ ਦੇ ਵਿੱਚ, ਘਰ ਦਾ ਜਿਹੜਾ ਪਿਛਲਾ ਵਿਹੜਾ ਹੁੰਦਾ ਜਿਹਨੂੰ ਕਹਿੰਦੇ ਆ, ਅਤੇ ਵਿਹੜਾ ਕਹਦਾ ਜੀ, ਦੇਖੇ ਤੋਂ ਪਤਾ ਲੱਗੂਗਾ ਤੁਹਾਨੂੰ ਕਿਹੋ ਜਿਹਾ ਵਿਹੜਾ। ਮੇਰਾ ਤਾਂ ਜੀ ਲੱਗ ਗਿਆ ਇੱਥੋਂ ਜਾਣ ਨੂੰ, ਦਿਲ ਨਹੀਂ ਕਰਦਾ, ਅਤੇ ਪਰ ਤੁਸੀਂ ਝਾਤ ਮਾਰੋ ਜੀ, ਹਰ ਚੀਜ਼ ਆ ਇੱਥੇ, ਪੂਲ ਆ ਸਾਹਮਣੇ, ਬਾਰਬੀਕਿਊ ਏਰੀਆ, ਉੱਧਰ ਟੈਨਿਸ ਕੋਰਟ ਬਣਿਆ ਹੋਇਆ, ਅਤੇ ਖੁੱਲ੍ਹਾ ਵਿਹੜਾ, ਅਤੇ ਪੁਰਾਣੇ ਜਿਹੜੇ ਪਾਮ ਦੇ ਟ੍ਰੀ ਆ, ਸਵਰਗ ਕਹਿ ਸਕਦੇ ਹਾਂ ਜੀ। ਪਿਛਲੇ ਪਾਸੇ ਇੱਕ ਪਹਾੜੀ ਦਾ ਸੀਨ ਵੀ ਦਿੱਤਾ ਹੋਇਆ ਜਿੱਥੋਂ ਪਾਣੀ ਡਿੱਗਦਾ ਪੱਥਰਾਂ ਥਾਣੀ, ਅਤੇ ਆ ਜਾਓ ਤੁਰ ਕੇ ਨਜ਼ਾਰਾ ਲਈਏ।